ਫਿਰੋਜ਼ਪੁਰ ਅਧੀਨ ਆਉਂਦੇ ਥਾਣਾ ਕੱਲ ਖੁਰਦ ਦੇ SHO ਗੁਰਤੇਜ ਸਿੰਘ ਅਤੇ ਸਬ ਇੰਸਪੈਕਟਰ ਜਗਰੂਪ ਸਿੰਘ ਦੇ ਖਿਲਾਫ ਇੱਕ ਵਿਆਹ ਪਾਰਟੀ ਵਿੱਚ ਸਰਕਾਰੀ ਸ਼ਾਰਟ ਰਾਈਫਲਾਂ ਦੇ ਨਾਲ ਫਾਇਰਿੰਗ ਕਰਨ ਦੇ ਵਿਰੁੱਧ ਇੱਕ ਮੁਕੱਦਮਾ ਦਰਜ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਇੱਕ ਪੱਤਰ DIG ਫਿਰੋਜ਼ਪੁਰ ਰੇਂਜ ਨੂੰ ਦਿੱਤਾ ਗਿਆ ਸੀ, ਜਿਸ ਵਿੱਚ ਦੋਸ਼ ਲਗਾਏ ਗਏ ਸੀ ਕਿ ਉਕਤ ਦੋਨਾਂ ਸਬ ਇੰਸਪੈਕਟਰਾਂ ਦੇ ਵੱਲੋਂ ਇੱਕ ਵਿਆਹ ਪਾਰਟੀ ਵਿੱਚ ਫਾਇਰਿੰਗ ਕੀਤੀ ਗਈ ਸੀ। ਇਸ ਦੀ CCTV ਵੀ ਮਿਲੀ ਹੈ ਅਤੇ ਉਸ ਵਿੱਚ ਦੋਨੋਂ ਫਾਇਰਿੰਗ ਕਰਦੇ ਨਜ਼ਰ ਆਏ ਨੇ। ਦੱਸ ਦਈਏ ਕਿ ਪਿੰਡ ਠਠੇਰਾਵਾਲੀ ਵਿਖੇ ਜਗਰੂਪ ਸਿੰਘ ਸਬ ਇੰਸਪੈਕਟਰ ਦੇ ਲੜਕੇ ਦਾ ਵਿਆਹ ਸੀ ਅਤੇ ਵਿਆਹ ਦੀ ਖੁਸ਼ੀ ਮੌਕੇ ਇੰਸਪੈਕਟਰ ਗੁਰਤੇਜ ਸਿੰਘ ਅਤੇ ਜਗਰੂਪ ਸਿੰਘ ਨੇ ਸਰਕਾਰੀ ਰਾਈਫਲਾਂ ਦੇ ਨਾਲ ਫਾਇਰਿੰਗ ਕੀਤੀ ਅਤੇ ਸਾਰੀ ਘਟਨਾ ਵੀ ਰਿਕਾਰਡ ਹੋ ਗਈ। ਇਸ ਦੇ ਚੱਲਦਿਆਂ ਉਕਤ ਦੋਨਾਂ ਸਬ ਇੰਸਪੈਕਟਰਾਂ ਦੇ ਖਿਲਾਫ ਇਨਕੁਆਇਰੀ ਖੋਲ੍ਹ ਦਿੱਤੀ ਗਈ ਅਤੇ ਉਹਨਾਂ ਦੇ ਖਿਲਾਫ ਗੁਪਤ ਜਾਣਕਾਰੀ ਅਤੇ CD ਦੇ ਆਧਾਰ 'ਤੇ ਇਹ ਸਾਬਤ ਹੋ ਗਿਆ ਕਿ ਇਹਨਾਂ ਵੱਲੋਂ ਇਹ ਹੁਕਮ ਜਾਰੀ ਕੀਤਾ ਗਿਆ। ਫਿਲਹਾਲ ਦੋਨੋਂ ਸਬ ਇੰਸਪੈਕਟਰ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਅਧਿਕਾਰੀਆਂ ਲਈ ਕਾਨੂੰਨ ਦੇ ਹੱਥ ਕਿਸ ਹੱਦ ਤੱਕ ਲੰਬੇ ਹੁੰਦੇ ਨੇ। ਸਰ, ਜਿਹੜਾ ਸਬ ਇੰਸਪੈਕਟਰ 'ਤੇ FIR ਦਰਜ ਹੋਈ, ਕੀ ਮਾਮਲਾ ਸੀ ਸਰ? ਇੱਕ ਵੀਡੀਓ ਵਾਇਰਲ ਹੋਈ ਸੀ ਸੋਸ਼ਲ ਮੀਡੀਆ 'ਤੇ, ਜਿਹਦੇ ਵਿੱਚ ਇਹ ਕਿਸੇ ਵਿਆਹ ਸਮਾਗਮ ਦੇ ਵਿੱਚ ਮਤਲਬ ਫਾਇਰ ਕਰਦੇ ਦਿਖਾਈ ਦਿੱਤੇ ਹੈ। ਜੋ ਵੀਡੀਓ ਵਾਇਰਲ ਹੋਣ ਦੇ ਆਧਾਰ 'ਤੇ ਉਹਨਾਂ ਦੇ ਖਿਲਾਫ ਜਿਹੜਾ ਕੇਸ ਰਜਿਸਟਰ ਕਰਕੇ ਅਗਲੀ ਤਫਤੀਸ਼ ਹੈ। ਇਹ ਕਦੋਂ ਦਾ ਮਾਮਲਾ ਸੀ ਸਰ? ਇਹ ਹੁਣ ਤਫਤੀਸ਼ ਦਾ ਪਤਾ ਲੱਗੂਗਾ, 10-1 ਦਾ ਮਾਮਲਾ 10-21 ਦਾ। ਅੱਛਾ ਅੱਛਾ, ਫਾਇਰਿੰਗ ਕਿਹੜੀ ਹੈ? ਸਰਕਾਰੀ ਸਾਲਟਾਂ ਨੇ ਕੀਤੀ ਕਿ ਕਿਸ ਤਰ੍ਹਾਂ? ਇਹ ਹੁਣ ਪਤਾ ਕਰਦੇ ਹਾਂ। ਅਤੇ ਮੁਕੱਦਮਾ ਦਰਜ ਹੋ ਗਿਆ ਸਰ? ਹਾਂਜੀ ਹਾਂਜੀ। ਅਗਲੀ ਕਾਰਵਾਈ ਕੀ ਕਰ ਰਹੀ ਹੈ? ਚੱਲ ਰਹੀ ਹੈ। ਇਹ ਕਿੰਨੇ ਸਰ, ਕਿੰਨਿਆਂ ਦੇ ਇਹ ਕੀਤਾ ਗਿਆ? ਇੱਕ ਸੀ ਕਿ ਦੋ ਜਣੇ? ਦੋ ਵਿਅਕਤੀ। ਕੀ ਸੀਗੇ ਸਰ ਇਹਨਾਂ ਦੇ ਰੈਂਕ ਕੀ ਸੀਗੇ ਸਰ? ਇੱਕ ਸਬ ਇੰਸਪੈਕਟਰ, ਇੱਕ ਨੇ ਸਿਵਲ 'ਚ, ਉਹਦਾ ਰੈਂਕ ਹੁਣ ਕਿੱਦਾਂ ਨੇ ਤੁਸੀਂ ਸਾਹਮਣੇ ਆਓ। ਕੀ ਨਾਂ ਨੇ ਸਰ ਉਹਨਾਂ ਦੇ? ਗੁਰਤੇਜ ਸਿੰਘ ਅਤੇ ਜਗਰੂਪ ਸਿੰਘ। ਇਹ ਕਿੱਥੇ ਡਿਊਟੀ ਸੀਗੇ ਇਹਨਾਂ ਦੇ ਨਾਲ? ਉਸ ਸਮੇਂ ਤਲਵੰਡੀ ਭਾਈ। ਓਕੇ। ਆਵਾਜ਼ ਕੰਮ TV ਲਈ ਫਿਰੋਜ਼ਪੁਰ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਭੁੱਲਰ ਦੀ ਰਿਪੋਰਟ। ਫਿਰੋਜ਼ਪੁਰ ਅਧੀਨ ਆਉਂਦੇ ਥਾਣਾ ਕੱਲ ਖੁਰਦ ਦੇ SHO ਗੁਰਤੇਜ ਸਿੰਘ ਅਤੇ ਸਬ ਇੰਸਪੈਕਟਰ ਜਗਰੂਪ ਸਿੰਘ ਦੇ ਖਿਲਾਫ ਇੱਕ ਵਿਆਹ ਪਾਰਟੀ ਵਿੱਚ ਸਰਕਾਰੀ ਸ਼ਾਰਟ ਰਾਈਫਲਾਂ ਦੇ ਨਾਲ ਫਾਇਰਿੰਗ ਕਰਨ ਦੇ ਵਿਰੁੱਧ ਇੱਕ ਮੁਕੱਦਮਾ ਦਰਜ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਇੱਕ ਪੱਤਰ DIG ਫਿਰੋਜ਼ਪੁਰ ਰੇਂਜ ਨੂੰ ਦਿੱਤਾ ਗਿਆ ਸੀ, ਜਿਸ ਵਿੱਚ ਦੋਸ਼ ਲਗਾਏ ਗਏ ਸੀ ਕਿ ਉਕਤ ਦੋਨਾਂ ਸਬ ਇੰਸਪੈਕਟਰਾਂ ਦੇ ਵੱਲੋਂ ਇੱਕ ਵਿਆਹ ਪਾਰਟੀ ਵਿੱਚ ਫਾਇਰਿੰਗ ਕੀਤੀ ਗਈ ਸੀ। ਇਸ ਦੀ CCTV ਵੀ ਮਿਲੀ ਹੈ ਅਤੇ ਉਸ ਵਿੱਚ ਦੋਨੋਂ ਫਾਇਰਿੰਗ ਕਰਦੇ ਨਜ਼ਰ ਆਏ ਨੇ। ਦੱਸ ਦਈਏ ਕਿ ਪਿੰਡ ਠਠੇਰਾਵਾਲੀ ਵਿਖੇ ਜਗਰੂਪ ਸਿੰਘ ਸਬ ਇੰਸਪੈਕਟਰ ਦੇ ਲੜਕੇ ਦਾ ਵਿਆਹ ਸੀ ਅਤੇ ਵਿਆਹ ਦੀ ਖੁਸ਼ੀ ਮੌਕੇ ਇੰਸਪੈਕਟਰ ਗੁਰਤੇਜ ਸਿੰਘ ਅਤੇ ਜਗਰੂਪ ਸਿੰਘ ਨੇ ਸਰਕਾਰੀ ਰਾਈਫਲਾਂ ਦੇ ਨਾਲ ਫਾਇਰਿੰਗ ਕੀਤੀ ਅਤੇ ਸਾਰੀ ਘਟਨਾ ਵੀ ਰਿਕਾਰਡ ਹੋ ਗਈ। ਇਸ ਦੇ ਚੱਲਦਿਆਂ ਉਕਤ ਦੋਨਾਂ ਸਬ ਇੰਸਪੈਕਟਰਾਂ ਦੇ ਖਿਲਾਫ ਇਨਕੁਆਇਰੀ ਖੋਲ੍ਹ ਦਿੱਤੀ ਗਈ ਅਤੇ ਉਹਨਾਂ ਦੇ ਖਿਲਾਫ ਗੁਪਤ ਜਾਣਕਾਰੀ ਅਤੇ CD ਦੇ ਆਧਾਰ 'ਤੇ ਇਹ ਸਾਬਤ ਹੋ ਗਿਆ ਕਿ ਇਹਨਾਂ ਵੱਲੋਂ ਇਹ ਹੁਕਮ ਜਾਰੀ ਕੀਤਾ ਗਿਆ। ਫਿਲਹਾਲ ਦੋਨੋਂ ਸਬ ਇੰਸਪੈਕਟਰ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਅਧਿਕਾਰੀਆਂ ਲਈ ਕਾਨੂੰਨ ਦੇ ਹੱਥ ਕਿਸ ਹੱਦ ਤੱਕ ਲੰਬੇ ਹੁੰਦੇ ਨੇ। ਸਰ, ਜਿਹੜਾ ਸਬ ਇੰਸਪੈਕਟਰ 'ਤੇ FIR ਦਰਜ ਹੋਈ, ਕੀ ਮਾਮਲਾ ਸੀ ਸਰ? ਇੱਕ ਵੀਡੀਓ ਵਾਇਰਲ ਹੋਈ ਸੀ ਸੋਸ਼ਲ ਮੀਡੀਆ 'ਤੇ, ਜਿਹਦੇ ਵਿੱਚ ਇਹ ਕਿਸੇ ਵਿਆਹ ਸਮਾਗਮ ਦੇ ਵਿੱਚ ਮਤਲਬ ਫਾਇਰ ਕਰਦੇ ਦਿਖਾਈ ਦਿੱਤੇ ਹੈ। ਜੋ ਵੀਡੀਓ ਵਾਇਰਲ ਹੋਣ ਦੇ ਆਧਾਰ 'ਤੇ ਉਹਨਾਂ ਦੇ ਖਿਲਾਫ ਜਿਹੜਾ ਕੇਸ ਰਜਿਸਟਰ ਕਰਕੇ ਅਗਲੀ ਤਫਤੀਸ਼ ਹੈ। ਇਹ ਕਦੋਂ ਦਾ ਮਾਮਲਾ ਸੀ ਸਰ? ਇਹ ਹੁਣ ਤਫਤੀਸ਼ ਦਾ ਪਤਾ ਲੱਗੂਗਾ, 10-1 ਦਾ ਮਾਮਲਾ 10-21 ਦਾ। ਅੱਛਾ ਅੱਛਾ, ਫਾਇਰਿੰਗ ਕਿਹੜੀ ਹੈ? ਸਰਕਾਰੀ ਸਾਲਟਾਂ ਨੇ ਕੀਤੀ ਕਿ ਕਿਸ ਤਰ੍ਹਾਂ? ਇਹ ਹੁਣ ਪਤਾ ਕਰਦੇ ਹਾਂ। ਅਤੇ ਮੁਕੱਦਮਾ ਦਰਜ ਹੋ ਗਿਆ ਸਰ? ਹਾਂਜੀ ਹਾਂਜੀ। ਅਗਲੀ ਕਾਰਵਾਈ ਕੀ ਕਰ ਰਹੀ ਹੈ? ਚੱਲ ਰਹੀ ਹੈ। ਇਹ ਕਿੰਨੇ ਸਰ, ਕਿੰਨਿਆਂ ਦੇ ਇਹ ਕੀਤਾ ਗਿਆ? ਇੱਕ ਸੀ ਕਿ ਦੋ ਜਣੇ? ਦੋ ਵਿਅਕਤੀ। ਕੀ ਸੀਗੇ ਸਰ ਇਹਨਾਂ ਦੇ ਰੈਂਕ ਕੀ ਸੀਗੇ ਸਰ? ਇੱਕ ਸਬ ਇੰਸਪੈਕਟਰ, ਇੱਕ ਨੇ ਸਿਵਲ 'ਚ, ਉਹਦਾ ਰੈਂਕ ਹੁਣ ਕਿੱਦਾਂ ਨੇ ਤੁਸੀਂ ਸਾਹਮਣੇ ਆਓ। ਕੀ ਨਾਂ ਨੇ ਸਰ ਉਹਨਾਂ ਦੇ? ਗੁਰਤੇਜ ਸਿੰਘ ਅਤੇ ਜਗਰੂਪ ਸਿੰਘ। ਇਹ ਕਿੱਥੇ ਡਿਊਟੀ ਸੀਗੇ ਇਹਨਾਂ ਦੇ ਨਾਲ? ਉਸ ਸਮੇਂ ਤਲਵੰਡੀ ਭਾਈ। ਓਕੇ। ਆਵਾਜ਼ ਕੰਮ TV ਲਈ ਫਿਰੋਜ਼ਪੁਰ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਭੁੱਲਰ ਦੀ ਰਿਪੋਰਟ।